ਏਦਾਂ ਨਹੀਂ ਕੁਛ ਹੁੰਦਾ ਯਾਰ, ਏਦਾਂ ਨਹੀਂ ਕੁਛ ਹੁੰਦਾ, ਫੋਨ ਕਰਕੇ ਨਹੀਂ ਏਦਾਂ ਕੁਛ ਹੁੰਦਾ। ਇੱਕ ਕਾਰ ਦੇ ਵਿੱਚ ਅਚਾਨਕ ਹੀ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਕਾਰਨ ਕਾਰ ਬੁਰੇ ਤਰੀਕੇ ਨਾਲ ਜਲ ਕੇ ਸਵਾਹ ਹੋ ਗਈ ਹੈ। ਤਾਂ ਤਸਵੀਰਾਂ ਵੀ ਇਸਦੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਲਗਜ਼ਰੀ ਕਾਰ ਦੱਸੀ ਜਾ ਰਹੀ ਹੈ ਜਿਸ ਦੇ ਵਿੱਚ ਇਹ ਅੱਗ ਲੱਗੀ ਹੋਈ ਹੈ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਜੋ ਦੱਸਿਆ ਜਾ ਰਿਹਾ ਮੌਕੇ ਦੇ ਉੱਤੇ ਮੌਜੂਦ ਲੋਕਾਂ ਦੇ ਵੱਲੋਂ, ਤਾਂ ਕਿਹਾ ਜਾ ਰਿਹਾ ਕਿ ਅਚਾਨਕ ਹੀ ਇਸ ਕਾਰ ਚਾਲਕ ਦੇ ਵੱਲੋਂ ਕਾਰ ਨੂੰ ਮੋੜ ਦਿੱਤਾ ਗਿਆ, ਜਿਸ ਦੇ ਕਾਰਨ ਕਾਰ ਡਿਵਾਈਡਰ ਦੇ ਨਾਲ ਜਾ ਟਕਰਾਈ। ਉਸ ਤੋਂ ਬਾਅਦ ਤੁਰੰਤ ਇਸ ਦੇ ਵਿੱਚ ਅੱਗ ਲੱਗ ਗਈ। ਹਾਲਾਂਕਿ ਕਾਰ ਦੇ ਵਿੱਚ ਦੋ ਲੋਕ ਸਵਾਰ ਸੀ, ਜਿਨ੍ਹਾਂ ਨੂੰ ਰਾਹਗੀਰਾਂ ਦੇ ਵੱਲੋਂ ਕੜੀ ਮੁਸ਼ਕਤ ਤੋਂ ਬਾਅਦ ਬਾਹਰ ਕੱਢਿਆ ਗਿਆ। ਹਾਲਾਂਕਿ ਕਿਸੇ ਵੀ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ ਹੈ, ਪਰ ਕਾਰ ਜੋ ਹੈ ਉਹ ਬੁਰੇ ਤਰੀਕੇ ਨਾਲ ਸੜ ਕੇ ਸਵਾਹ ਹੋ ਗਈ ਹੈ। ਤਾਂ ਮਾਮਲਾ ਲੁਧਿਆਣਾ ਦੇ ਅਯਾਲੀ ਚੌਂਕ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਲਗਜ਼ਰੀ ਕਾਰ ਦੇ ਵਿੱਚ ਅੱਗ ਲੱਗ ਗਈ ਹੈ। ਫਿਰੋਜ਼ਪੁਰ ਰੋਡ ਪਰ ਅਯਾਲੀ ਚੌਂਕ 3K ਰੋਡ ਦੇ ਸਾਹਮਣੇ ਆ ਬਿਲਕੁਲ। ਇਹ ਕਿਹੜੀ ਗੱਡੀ ਸੀ? ਇਹ ਸਕੋਡਾ ਗੱਡੀ ਸੀ, ਨੀਗਰੋਂ ਦੀ ਗੱਡੀ ਸੀ, ਵੀਰੇ ਬਚ ਗਏ। ਪਰ ਅੱਛਾ, ਇਹ ਕਿੰਨੇ ਕੁ ਜਣੇ ਵਿੱਚ ਬੈਠੇ ਸੀ? ਇਹ 2 ਜਣੇ ਸੀਗੇ ਜੀ, ਇੱਕ ਜਣਾ ਚੱਲਿਆ ਗਿਆ ਤੇ ਦੂਸਰਾ ਜੋ ਉਹ ਅਸੀਂ ਕੱਢਿਆ ਤੂੰ। ਅੱਛਾ, ਕੱਢ ਲਿਆ ਉਹ, ਸੱਟਾਂ ਸੁੱਟਾਂ ਵੀ ਲੱਗੀਆਂ, ਕੋਈ ਸੜਿਆ ਵੀ ਹੈ? ਨਹੀਂ ਨਹੀਂ, ਬੱਚਿਆਂ ਨਹੀਂ ਹੈਗਾ ਕੋਈ ਇੱਦਾਂ, ਜਿਹੜੇ ਸੱਟਾਂ ਵੱਜੀਆਂ ਸੀਗੀਆਂ ਉਹ ਲੈ ਗਏ, ਉਹ ਉੱਧਰ ਜਿਹੜੇ ਹੁਣੀ ਗਏ ਆ। ਅੱਛਾ, ਬੰਦਿਆਂ ਦਾ ਬਚਾਇਆ? ਹਾਂਜੀ ਹਾਂਜੀ, ਪੂਰਾ ਬਚਾਇਆ। ਕਿੰਨੇ 2 ਜਣੇ ਸੀ ਵਿੱਚ? 2 ਜਣੇ ਸੀਗੇ। ਅੱਛਾ, ਇਹ ਗੱਡੀ ਨੂੰ ਅੱਗ ਕਿੱਦਾਂ ਲੱਗੀ ਪਤਾ ਕੁਛ? ਬਾ ਇੱਥੇ ਇਹ ਨਾ ਬਹੁਤ ਸਪੀਡ ਨਾਲ ਆਇਆ ਅਸੀਂ ਰੋਡ ਤੋਂ। ਹਾਂਜੀ, ਇੱਧਰੋਂ ਇਹਨੇ ਇੱਕਦਮ ਕੱਟ ਮਾਰਿਆ, ਸਪੀਡ ਜ਼ਿਆਦਾ ਸੀਗੀ ਉਹ ਕ੍ਰੋਸ ਕਰਦੇ ਵਾ, ਉੱਥੇ ਜਦੋਂ ਟੱਕਰ ਲੱਗੀ ਅੱਗ ਲੱਗ ਗਈ ਨੂੰ। ਅੱਛਾ ਜੀ, ਗੱਡੀ ਸਾਰੀ ਖਰਾਬ ਹੋ ਗਈ ਸਾਰੀ? ਗੱਡੀ ਜਮਾਂ ਹੀ ਖਰਾਬ ਹੋ ਗਈ, ਦੇਖੋ ਜੀ ਟਾਇਰ ਟੂਰ ਸਭ ਮੱਚ ਗਏ ਤੇ। ਭਾਜੀ ਇਹ ਫਿਰੋਜ਼ਪੁਰ ਰੋਡ ਤੇ ਆ ਜੀ, ਆ 3K ਦੇ ਤੋਂ ਪਹਿਲੇ ਜੀ। ਹਾਂਜੀ, ਇਹ ਅੱਗ ਲੱਗੀ ਜਦੋਂ ਅਸੀਂ ਆਏ, ਅੱਗ ਲੱਗ ਗਈ ਸੀ ਇੱਧਰੋਂ ਤੇਜ਼। ਕਿੰਨੇ ਕੁ ਜਾਣੇ ਗੱਡੀ 'ਚ? ਕਿੰਨੇ ਜਾਣੇ ਸੀ? 2 ਕੁ ਜਾਣੇ ਸੀ, ਨਿਗਰੋ ਸੀ ਜੀ, ਨਿਗਰੋ ਤੇ ਬੰਦੇ ਬਚਾ ਹੋ ਗਿਆ? ਹਾਂਜੀ ਹਾਂਜੀ, ਬੰਦੇ ਬਚਾ ਹੋ ਗਿਆ ਭਾਜੀ। ਉਹ ਉੱਧਰ ਤੇ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਕਿਸੇ ਨੇ ਕੀਤਾ ਫੋਨ? ਹਜੇ ਨਹੀਂ ਕਿਸੇ ਨੂੰ ਫੋਨ ਕੀਤਾ ਜੀ, ਪਤਾ ਨਹੀਂ ਗੱਡੀ ਨੂੰ ਟਾਈਮ ਕਰਦਾ, ਫੋਨ ਹੈ ਹੀ ਨਹੀਂ ਸੀ ਬਿਲਕੁਲ ਵੀ ਜੀ। ਜਦ ਰੋਜ਼ ਅਸੀਂ ਫੋਨ ਕਰਦੇ ਤਾਂ ਪਹੁੰਚ ਨਹੀਂ ਪਾ ਰਹੇ ਹੈਗੇ। ਜਦੋਂ ਨੂੰ ਅੱਗ ਹੀ ਲੱਗ ਗਈ ਜੀ, ਏਦਾਂ ਨਹੀਂ ਕੁਛ ਹੁੰਦਾ ਯਾਰ, ਏਦਾਂ ਨਹੀਂ ਕੁਛ ਹੁੰਦਾ, ਫੋਨ ਕਰਕੇ ਨਹੀਂ ਏਦਾਂ ਕੁਛ ਹੁੰਦਾ। ਇੱਕ ਕਾਰ ਦੇ ਵਿੱਚ ਅਚਾਨਕ ਹੀ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਕਾਰਨ ਕਾਰ ਬੁਰੇ ਤਰੀਕੇ ਨਾਲ ਜਲ ਕੇ ਸਵਾਹ ਹੋ ਗਈ ਹੈ। ਤਾਂ ਤਸਵੀਰਾਂ ਵੀ ਇਸਦੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਲਗਜ਼ਰੀ ਕਾਰ ਦੱਸੀ ਜਾ ਰਹੀ ਹੈ ਜਿਸ ਦੇ ਵਿੱਚ ਇਹ ਅੱਗ ਲੱਗੀ ਹੋਈ ਹੈ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਜੋ ਦੱਸਿਆ ਜਾ ਰਿਹਾ ਮੌਕੇ ਦੇ ਉੱਤੇ ਮੌਜੂਦ ਲੋਕਾਂ ਦੇ ਵੱਲੋਂ, ਤਾਂ ਕਿਹਾ ਜਾ ਰਿਹਾ ਕਿ ਅਚਾਨਕ ਹੀ ਇਸ ਕਾਰ ਚਾਲਕ ਦੇ ਵੱਲੋਂ ਕਾਰ ਨੂੰ ਮੋੜ ਦਿੱਤਾ ਗਿਆ, ਜਿਸ ਦੇ ਕਾਰਨ ਕਾਰ ਡਿਵਾਈਡਰ ਦੇ ਨਾਲ ਜਾ ਟਕਰਾਈ। ਉਸ ਤੋਂ ਬਾਅਦ ਤੁਰੰਤ ਇਸ ਦੇ ਵਿੱਚ ਅੱਗ ਲੱਗ ਗਈ। ਹਾਲਾਂਕਿ ਕਾਰ ਦੇ ਵਿੱਚ ਦੋ ਲੋਕ ਸਵਾਰ ਸੀ, ਜਿਨ੍ਹਾਂ ਨੂੰ ਰਾਹਗੀਰਾਂ ਦੇ ਵੱਲੋਂ ਕੜੀ ਮੁਸ਼ਕਤ ਤੋਂ ਬਾਅਦ ਬਾਹਰ ਕੱਢਿਆ ਗਿਆ। ਹਾਲਾਂਕਿ ਕਿਸੇ ਵੀ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ ਹੈ, ਪਰ ਕਾਰ ਜੋ ਹੈ ਉਹ ਬੁਰੇ ਤਰੀਕੇ ਨਾਲ ਸੜ ਕੇ ਸਵਾਹ ਹੋ ਗਈ ਹੈ। ਤਾਂ ਮਾਮਲਾ ਲੁਧਿਆਣਾ ਦੇ ਅਯਾਲੀ ਚੌਂਕ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਲਗਜ਼ਰੀ ਕਾਰ ਦੇ ਵਿੱਚ ਅੱਗ ਲੱਗ ਗਈ ਹੈ। ਫਿਰੋਜ਼ਪੁਰ ਰੋਡ ਪਰ ਅਯਾਲੀ ਚੌਂਕ 3K ਰੋਡ ਦੇ ਸਾਹਮਣੇ ਆ ਬਿਲਕੁਲ। ਇਹ ਕਿਹੜੀ ਗੱਡੀ ਸੀ? ਇਹ ਸਕੋਡਾ ਗੱਡੀ ਸੀ, ਨੀਗਰੋਂ ਦੀ ਗੱਡੀ ਸੀ, ਵੀਰੇ ਬਚ ਗਏ। ਪਰ ਅੱਛਾ, ਇਹ ਕਿੰਨੇ ਕੁ ਜਣੇ ਵਿੱਚ ਬੈਠੇ ਸੀ? ਇਹ 2 ਜਣੇ ਸੀਗੇ ਜੀ, ਇੱਕ ਜਣਾ ਚੱਲਿਆ ਗਿਆ ਤੇ ਦੂਸਰਾ ਜੋ ਉਹ ਅਸੀਂ ਕੱਢਿਆ ਤੂੰ। ਅੱਛਾ, ਕੱਢ ਲਿਆ ਉਹ, ਸੱਟਾਂ ਸੁੱਟਾਂ ਵੀ ਲੱਗੀਆਂ, ਕੋਈ ਸੜਿਆ ਵੀ ਹੈ? ਨਹੀਂ ਨਹੀਂ, ਬੱਚਿਆਂ ਨਹੀਂ ਹੈਗਾ ਕੋਈ ਇੱਦਾਂ, ਜਿਹੜੇ ਸੱਟਾਂ ਵੱਜੀਆਂ ਸੀਗੀਆਂ ਉਹ ਲੈ ਗਏ, ਉਹ ਉੱਧਰ ਜਿਹੜੇ ਹੁਣੀ ਗਏ ਆ। ਅੱਛਾ, ਬੰਦਿਆਂ ਦਾ ਬਚਾਇਆ? ਹਾਂਜੀ ਹਾਂਜੀ, ਪੂਰਾ ਬਚਾਇਆ। ਕਿੰਨੇ 2 ਜਣੇ ਸੀ ਵਿੱਚ? 2 ਜਣੇ ਸੀਗੇ। ਅੱਛਾ, ਇਹ ਗੱਡੀ ਨੂੰ ਅੱਗ ਕਿੱਦਾਂ ਲੱਗੀ ਪਤਾ ਕੁਛ? ਬਾ ਇੱਥੇ ਇਹ ਨਾ ਬਹੁਤ ਸਪੀਡ ਨਾਲ ਆਇਆ ਅਸੀਂ ਰੋਡ ਤੋਂ। ਹਾਂਜੀ, ਇੱਧਰੋਂ ਇਹਨੇ ਇੱਕਦਮ ਕੱਟ ਮਾਰਿਆ, ਸਪੀਡ ਜ਼ਿਆਦਾ ਸੀਗੀ ਉਹ ਕ੍ਰੋਸ ਕਰਦੇ ਵਾ, ਉੱਥੇ ਜਦੋਂ ਟੱਕਰ ਲੱਗੀ ਅੱਗ ਲੱਗ ਗਈ ਨੂੰ। ਅੱਛਾ ਜੀ, ਗੱਡੀ ਸਾਰੀ ਖਰਾਬ ਹੋ ਗਈ ਸਾਰੀ? ਗੱਡੀ ਜਮਾਂ ਹੀ ਖਰਾਬ ਹੋ ਗਈ, ਦੇਖੋ ਜੀ ਟਾਇਰ ਟੂਰ ਸਭ ਮੱਚ ਗਏ ਤੇ। ਭਾਜੀ ਇਹ ਫਿਰੋਜ਼ਪੁਰ ਰੋਡ ਤੇ ਆ ਜੀ, ਆ 3K ਦੇ ਤੋਂ ਪਹਿਲੇ ਜੀ। ਹਾਂਜੀ, ਇਹ ਅੱਗ ਲੱਗੀ ਜਦੋਂ ਅਸੀਂ ਆਏ, ਅੱਗ ਲੱਗ ਗਈ ਸੀ
ਜਦੋਂ ਅਸੀਂ ਫੋਨ ਕਰ ਰਹੇ ਪਹੁੰਚ ਨੀ ਪਾ ਰਹੇ ਹੈਗੇ ਜਦੋਂ ਨੂੰ ਅੱਗ ਹੀ ਲੱਗ ਗਈ ਜੀ।